ਪਹਿਲਾਂ ਆਪ ਜੀ ਤਰੀਕੇ ਨਾਲ ਸਾਧ ਸੰਗਤ ਜੀ ਗੁਰਬਾਣੀ ਕੀਰਤਨ ਕਥਾ ਹਰੀ ਜਸ ਨਿਰੰਤਰ ਜਾਰੀ ਰਹੇਗਾ। ਆਪਾਂ ਸਾਰੇ ਹੀ 550 ਸਾਲਾਂ ਨੂੰ ਸਮਰਪਿਤ ਇੱਥੇ ਜੁੜ ਬੈਠੇ ਹਾਂ, ਜਿਨ੍ਹਾਂ ਨੇ ਸਤਿਕਾਰਯੋਗ ਬਾਬਾ ਲੱਖਾ ਸਿੰਘ ਜੀ
कोटा बूंदी वह भी पहुंचे ने जिन्होंने डेरा साहब लुहार दे विच गुरु नानक साहब जी के जद्दी पुश्ती पिंड विच भी 1, 2, 3 नवंबर नूं श्रोमणी गुरद्वारा प्रबंधक कमेटी के सहयोग नाल बहुत वड्डा समागम किया। उन्होंने भी इत्थे पहुंचण ते जी आया। साध संगत गुरु नानक देव महाराज साध संगत जी आप जी नू वख-वख संस्थावां दे बच्चे कीर्तन सरवण करा रहे सन। जिहड़े बच्चियां दी कीर्तन दी हाजरी रह गई है मैं बेनती करांगा वह बच्चे स्टेज ते आउण दी कृपालता करन तां कि आके वह हरी जस रब्बी बाणी का कीर्तन सरवण करा सकन। बड़ू साहिब अकैडमी दे बच्चियां नू बेनती है कि अपने साज लैके स्टेज ते आउण दी कृपालता करो। उस तों बाद बच्चिया ने सानू अज कथा सुनाउणी है, बच्चिया ने ही सानू अज कविशरी सुनाउणी है। बड़ा ही सुंदर प्रोग्राम है क्योंकि गुरु नानक साहब जी दे बचपन दीआं साखियां आपां पढ़दे सुणदे आ कि सच्चे पातशाह जदों बचपन दे विच हुंदे ने पांधे गोपाल नू हैरान कर दिंदे ने, मौलवी कुतुबद्दीन नू हैरान कर दिंदे ने, पंडित ब्रिज लाल नू, बाबा हरनेक सिंह जी रामपुर दराहे वाले संगत लैके आए ने, उन्हां नू जी आया। बाबा अवतार सिंह जी उन्हां दा भी धन्नवाद। तो साध संगत ये बचपन दियां गुरु नानक साहब जी दे जीवन दियां साखियां साडे सामने ने कि सच्चे पातशाह जी ने पंडित गोपाल जी नू हैरान कर दिता, पंडित ब्रिज लाल जी नू, मौलवी कुतुबद्दीन नू। गुरु नानक देव जी ने इस धरती के उपर भाग लाए ऐ बेर साहब के जिदे तुसीं दर्शन करके आए हो, इसे थले बैठ के सच्चे पातशाह जी रब्बी बाणी का कीर्तन करदे सिमरन करदे और इसे ही वेई नदी के विच इशनान करन वास्ते गए सन। जदों 3 दिन बाहर नहीं निकले सारा सुल्तानपुर लोधी कहिंदा गुरु नानक देव जी डुब गए ने, पर इको एक भैन बेबे नानकी है जिहड़ी कहिंदी है मेरा वीर डुब नहीं सकदा, वह डुबदियां नूं तारन वास्ते आया है। तो वाकया ही गुरु नानक देव जी सानू डुबदियां नूं तारदे ने जदों समझाउंदे ने कि पंकज मोह पग नहीं चालै हम देखा तैं डूबी अले, कि मोह दा चिक्कड़ इहो जिहा है मैं देखिया कई प्राणी डुब गए ते कई डुबण नूं तैयार खड़े ने। तो परमात्मा दा नाम ही सानू इस मोह दे चिक्कड़ विचों कढ सकदा है। इस करके गुरु नानक साहब जी सानू समझाउंदे मन एक ना चेतस मूड मना हर बिसरत तेरे गुण गलिया, ऐ मेरे मूर्ख मन तू परमात्मा दा सिमरन क्यों नहीं करदा, तू सिमरन करिया कर, जदों सिमरन भुल जांदा तेरे गुण घटने शुरू हो जांदे ने। गुरमत संगीत विद्याला काला माला छापा बरनाला श्रोमणी गुरद्वारा प्रबंधक कमेटी के अधीन ये बरनाले दे विच संस्था चल रही है। इत्थों दे होनहार विद्यार्थी राग सारंग दे अंदर एक मन पुरख त्याए बरदाता संत सहार सदा बिख्याता तास चरण ले रिदे बसावों तो परम गुरु नानक गुण गावों। ये पावन शब्द बरनाले तो आए हुए बच्चे गुरमत संगीत विद्याला काला माला छापा वो बच्चे आप जी नूं हुण रब्बी बाणी का कीर्तन सरवण कराउणगे। बड़े प्यार सत्कार दे नाल इन्हां कोलों आपां कीर्तन सरवण करना है, नाल पहला आप जी नूं नाल उन्हां नूं दस्सिया है कि जिवें इस अस्थान दे उपर 12 नवंबर नूं महान अमर संचार हो रहा है जिहदे विच वख-वख प्राणी सानू फोन करके पुछ रहे ने कि किहड़ी जगह ते अमृत संचार होवेगा। असी चाहुंदे आ जिस दिन गुरु नानक देव जी का प्रकाश होया उसे दिन असी अमृत पान करके गुरु वाले बनीए। तो 12 नवंबर वाले दिन इस पावन अस्थान ते गुरद्वारा बेर साहिब जिथे ये समागम चल रहा है इस स्थान के उपर ही अमृत संचार होवेगा। सारियां संगतां सन केसी इशनान करके पहुंच जान,
तो हुण आप जी नूं अगे जो विद्याला है संत फतेह सिंह जी चन्नण सिंह जी गुरमत संगीत विद्याला बुढ़ा जौड़ उथों दे विद्यार्थी आप जी नूं हुण गुरबाणी दा कीर्तन सरवण करा रहे ने। बड़े प्रेम दे नाल इन्हां दे पासों एक शब्द की हाजरी सरवण करिए। मैं पहला भी दसिया सी कि बुढ़ा जौड़ वेखो कित्थे राजस्थान दे विच है, श्रोमणी गुरद्वारा प्रबंधक कमेटी उत्थे विद्यालय चला रही है, छत्तीसगढ़ दे विच चला रही है। सत्कारयोग प्रिंसीपल हरप्रीत सिंह जी जिहड़े बुढ़ा जौड़ विद्यालय दे प्रिंसीपल ने वह भी आए ने, उन्हां नूं भी जी आया। तो बुढ़ा जौड़ राजस्थान दे बच्चे सानू हुण गुरमत संगीत नाल गुर शब्द नाल जोड़ रहे ने। बड़े प्रेम सत्कार दे नाल इन्हां बच्चियां दे कोलों रब्बी बाणी दा कीर्तन सरवण करिए, क्योंकि कलयुग मैं कीर्तन प्रधाना गुरमुख जपिए लाए ध्याना। Thank you.
अंतर सोजनी जिन गुरु गणियामा तन तन गुरु जिन नाम आराध्या आप तरिया जिन गिखा तिन लय चढ़ाए और सतगुरु मेलो दया कर हर सतगुर मेलो दया कर जन नानक तो वह पाए जन नानक तो वह पाए जिते बाबा बैठ उड़े आसन का पन सुना जिते बाबा सिद्धियासन सब जगत नानक आदम ते देखो नानक आदम ते देखो नानक आदम ते देखो Thank you.
ਘੜ ਭਗਤਾਂ ਤੇ ਨਿਵਾਇ ਕੈ ਮੱਕਾ ਮਦੀਨਾ ਸਭੇ ਨਿਵਾਇਆ ਘੜ ਭਗਤਾਂ ਤੇ ਨਿਵਾਇ ਕੈ ਮੱਕਾ ਮਦੀਨਾ ਸਭੇ ਨਿਵਾਇਆ ਸਿੱਧ ਚੁਰਾਸੀ ਮੰਡਲੀ ਖਟ ਦਰਸ਼ਨ ਪਾਖੰਡ ਬਣਾਇਆ ਆਕਾਸਾ ਪਾਤਾਲ ਲੱਕ ਜੀਤੀ ਧਰਤੀ ਜਗਤ ਸਵਾਇਆ ਜੀਤੀ ਨੌ ਖਟ ਮੇਕਨੀ ਸਤ ਨਾਮ ਦਾ ਚੱਕਰ ਪੁਰਾਇਆ ਦੇਵਦਾਨੋ ਰਾਖਸ ਦੈਤ ਸਭ ਚਿੱਤ ਗੁਪਤ ਸਭ ਕਰਨੀ ਲਾਇਆ ਕਿਆ ਅਨੰਤ ਜਗਤ ਵਿੱਚ ਕਿਆ ਅਨੰਤ ਜਗਤ ਵਿੱਚ ਕਲ ਤਾਰਨ ਗੁਰ ਨਾਨਕ ਆਇਆ ਹਿੰਦੂ ਮੁਸਲਮਾਨ ਨਿਵਾਇਆ ਹਿੰਦੂ ਮੁਸਲਮਾਨ ਨਿਵਾਇਆ ਕਲ ਜੁਗ ਬਾਬੇ ਤਾਰਿਆ ਕਲ ਜੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਕਲ ਕਾਰਨ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀਆ ਲਸਪਾਂ ਇੱਕ ਬਾਬਾ ਆ ਕਾਲ ਰੂਪ ਦੂਜਾ ਰਬਾਬੀ ਮਰਦਾਨਾ ਚਿੱਟੀ ਬਾਗ ਨਿਵਾਸ ਕਰ ਚਿੱਟੀ ਬਾਗ ਨਿਵਾਸ ਕਰ ਸੁਣ ਸਮਾਨ ਹੋਆ ਜਹਾਨਾ ਸੁਨ ਮੁਨ ਨਗਰੀ ਪਈ ਦੇਖ ਪੀਰ ਪਿਆ ਹੈਰਾਨਾ ਵੇਖੇ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮੁਸਕਾਨਾ ਪੁੱਛਿਆ ਫਿਰ ਕੈ ਦਸਤ ਕੀ ਪੁੱਛਿਆ ਫਿਰ ਕੈ ਦਸਤ ਕੀ ਕੌਣ ਫਕੀਰ ਕਿਸਦਾ ਕਰ ਹਾਨਾ ਨਾਨਕ ਕਲ ਵਿੱਚ ਆਇਆ ਰੱਬ ਫਕੀਰ ਕੋ ਪਹਿਚਾਨਾ ਪਰ ਤਿਆਗਾ ਚਾਹੂੰ ਦਿਸ ਜਾਣਾ ਪਰ ਤਿਆਗਾ ਚਾਹੂੰ ਦਿਸ ਜਾਣਾ ਮਿੱਟੀ ਕੁੰਡ ਦੱਤ ਚਾਨਣ ਹੋਆ ਮਿੱਟੀ ਕੁੰਡ ਦੱਤ ਚਾਨਣ ਪਹਿਲਾ ਬਾਬੇ ਪਾਇਆ ਬਖਸ਼ ਕਰ ਪਿੱਛੋਂ ਦੇ ਤਿਰਕਾਲ ਕਮਾਈ ਰੇਤ ਅੱਖ ਪਹਾੜ ਕਰ ਰੋੜਾ ਦੀ ਗੁਰ ਕਰੀ ਵਿਸ਼ਾਈ ਪਾਰੀ ਕਰੀ ਤਪੱਸਿਆ ਵੱਡੇ ਪਾਗ ਹਰ ਸੋ ਬਣ ਬਾਬਾ ਪੈਂਦਾ ਸਤਖੰਡ ਨੌ ਨਿਤ ਨਾਮ ਕਰੀ ਦੇ ਪਾਈ ਬਾਬਾ ਦੀ ਪਹਿਚਾਨ ਕਰ ਜਲਤੀ ਸਭ ਪ੍ਰਿਥਵੀ ਦਿਸ ਆਈ ਬਾਜੋ ਗੁਰੂ ਗੁਬਾਰ ਹੈ ਕਰਦੀ ਸੁਣੀ ਲੁਕਾਈ ਬਾਬੇ ਭੇਖ ਬਣਾਇਆ ਚੜਿਆ ਸੋਤਣ ਤਰ ਤਿਲ ਪਾਈ ਚੜਿਆ ਸੋਤਣ ਤਰ ਤਿਲ ਪਾਈ ਮਿੱਟੀ ਕੁੰਡ ਜਗ ਚਾਨਣ ਹੋਆ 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 ਸਤਿਗੁਰ ਨਾਨਕ ਪ੍ਰਗਟ ਸਤਿਗੁਰ ਨਾਨਕ ਕੁੰਡ ਜਗ ਚਾਨਣ ਹੋਆ ਕੁੰਡ ਜਗ ਚਾਨਣ ਹੋਆ
तन मानक तेरी बड़ी कमाई, तन मानक तेरी बड़ी कमाई, तन मानक तेरी बड़ी कमाई। बताओ पुरुष पिता
ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ ਵਿੱਚ ਜੁੜ ਬੈਠੇ ਪਿਆਰੇ ਸਤ ਸੰਗੀਤ ਨੂੰ ਮੇਰੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਵਕਤ ਹੋਈਏ ਅਸੀਂ ਸਾਰੇ ਜਾਣੇ ਸਹਿਜ ਦੇ ਕਮਾਲ ਆਪ ਮਰੈਣ ਕਲਾ ਧਾਰ ਜਗ ਮੈਂ ਪਰਵਰੇ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਕੰਬ ਜਗ ਚਾਨਣ ਹੋਆ ਸਹਿਜ ਦੇ ਕਮਾਲ ਸਿੱਖ ਕੌਮ ਦੇ ਬਾਨੀ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹਨਾਂ ਦਾ 550ਵਾਂ ਪ੍ਰਕਾਸ਼ ਦਿਹਾੜਾ ਬੜੀ ਭਾਵਨਾ ਨਾਲ ਸ਼ਰਧਾ ਨਾਲ ਮਨਾ ਰਹੇ ਹਾਂ। ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਸੰਤ ਸਮਾਜ ਦਾ, ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਇਹ ਗੁਰਮਤਿ ਸਮਾਗਮ ਉਲੀਕੇ। ਦਾਸਰਿਆਂ ਦੇ ਜੱਥੇ ਵੱਲੋਂ ਸਮੂਹ ਸਾਧ ਸੰਤ ਨੂੰ ਲੱਖ ਲੱਖ ਵਧਾਈ ਹੋਵੇ। ਮੇਰੇ ਪਾਤਸ਼ਾਹ ਰਹਿਮਤ ਬਖਸ਼ ਕਰਨ ਸਾਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ, ਜਿਵੇਂ ਗੁਰੂ ਆਲਮੀ ਬਣੇ ਮੇਰੇ ਪਾਤਸ਼ਾਹ ਕਿਰਪਾ ਕਰਕੇ, ਰਹਿਮਤ ਕਰਕੇ, ਬਖਸ਼ ਕਰਕੇ, ਤਰਸ ਕਰਕੇ ਸਾਨੂੰ ਅੰਮ੍ਰਿਤ ਦੀ ਦਾਤ ਮੇਰੇ ਪਾਤਸ਼ਾਹ ਦੀ ਬਖਸ਼ ਕਰਕੇ ਹਲ ਕਰਨ। ਸਮੇਂ ਦੀ ਸਮਾਪਤੀ ਹੈ। ਗੁਰੂ ਪਿਆਰੇ ਸਾਧ ਸੰਤ ਜੀ ਆਪ ਜੀ ਦੀ ਸਮੇਂ ਕੀਰਤਨ ਕਰਦੀਆਂ ਬੇਨਤ ਕਰਦੀਆਂ ਗੁਰਤੀਆਂ ਭੁੱਲਾਂ ਹੋ ਗਈਆਂ। ਆਪ ਜੀ ਨੇ ਆਪਣੀਆਂ ਜਾਣ ਸੇ ਕੇ ਮਾਫ ਕਰਨਾ। ਕੋਟਨ ਕੋਟਨ ਵਾਦ ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਕਿਰਪਾ ਕਰਕੇ, ਬਖਸ਼ ਕਰਕੇ, ਰਹਿਮਤ ਕਰਕੇ, ਤਰਸ ਕਰਕੇ ਸੇਵਾ ਲਈਏ। ਧਨੋਸ ਧਨਵਾਦ ਸਮੂਹ ਸਾਧ ਸੰਤ ਦਾ। ਆਓ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸੁਖਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੇ ਸਭ ਸੰਗਤਾਂ ਨੂੰ ਰਸ ਭਿੰਨੇ ਕੀਰਤਨ ਦੇ ਨਾਲ ਗੁਰੂ ਸ਼ਬਦ ਦੇ ਨਾਲ ਜੋੜਿਆ। ਬਹੁਤ ਬਹੁਤ ਧੰਨਵਾਦ। ਮੈਂ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਾ ਪੰਜਾਬ ਸਰਕਾਰ ਵੱਲੋਂ, ਸੰਤ ਸਮਾਜ ਵੱਲੋਂ, ਸਮੂਹ ਮਹਾਂਪੁਰਖਾਂ ਵੱਲੋਂ ਭਾਈ ਸੁਖਜਿੰਦਰ ਸਿੰਘ ਜੀ ਦਾ ਕੋਟਨ ਕੋਟਨ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸੰਗਤਾਂ ਦੇ ਦਰਸ਼ਨ ਕੀਤੇ। ਸਾਡੇ ਸਟੇਜ 'ਤੇ ਬਿਰਾਜਮਾਨ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ, ਅਤੇ ਅਤਿ ਸਤਿਕਾਰਯੋਗ ਬਾਬਾ ਲੱਖਾ ਸਿੰਘ ਜੀ ਕੋਟਾ ਬੂੰਦੀ ਵਾਲੇ, ਜਿਨ੍ਹਾਂ ਮਹਾਂਪੁਰਖਾਂ ਨੇ 1-2-3 ਤਰੀਕ ਨੂੰ ਤਰਨ ਤਾਰਨ ਦੀ ਧਰਤੀ 'ਤੇ ਗੁਰਦੁਆਰਾ ਡੇਰਾ ਸਾਹਿਬ ਲੋਹਾਰ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਮਹਿਤਾ ਕਾਲੂ ਜੀ ਦਾ ਪਿਤਾ ਪੁਰਖੀ ਨਗਰ ਸੀ, ਉੱਥੇ ਬਾਬਾ ਲੱਖਾ ਸਿੰਘ ਜੀ ਕੋਟੇ ਬੂੰਦੀ ਵਾਲਿਆਂ ਨੇ ਸ਼ਤਾਬਦੀ ਸਮਾਗਮ ਕਰਕੇ ਸਾਰੇ ਵਿਸ਼ਵ ਦੇ ਵਿੱਚ ਲੋਕਾਂ ਨੂੰ ਦੱਸ ਦਿੱਤਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਪੁਰਖੀ ਜਿਹੜਾ ਨਗਰ ਆ ਉਹ ਡੇਰਾ ਸਾਹਿਬ ਲੋਹਾਰ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਨੇ। ਉਹਨਾਂ ਦਾ ਵੀ ਇੱਥੇ ਸਟੇਜ 'ਤੇ ਆਇਆ ਨੂੰ ਪੰਜਾਬ ਸਰਕਾਰ ਵੱਲੋਂ, ਸੰਤ ਸਮਾਜ ਵੱਲੋਂ ਬਾਬਾ ਲੱਖਾ ਸਿੰਘ ਜੀ ਹੁਣਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਬਾਬਾ ਭੀਰਾ ਸਿੰਘ ਜੀ ਨੂੰ, ਸਰਦਾਰ ਨਿਸ਼ਾਨ ਸਿੰਘ ਹਜ਼ਾਰਾ ਨੂੰ ਬੇਨਤੀ ਕਰਦਾ ਕਿ ਬਾਬਾ ਲੱਖਾ ਸਿੰਘ ਜੀ ਕੋਟਾ ਬੂੰਦੀ ਵਾਲਿਆਂ ਦਾ ਅਤੇ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲਿਆਂ ਦਾ ਗੁਰੂ ਘਰ ਦੀ ਬਖਸ਼ਿਸ਼ ਸਿਰਫਾ ਉਹ ਦੇਖ ਕੇ ਸਨਮਾਨਿਤ ਕਰਨ, ਬਾਬਾ ਭੀਰਾ ਸਿੰਘ ਜੀ ਅਤੇ ਬਾਬਾ ਨਿਸ਼ਾਨ ਸਿੰਘ ਜੀ ਹਜ਼ਾਰਾ। ਅਤੇ ਹੁਣ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਬੀਬੀ ਇੰਦਰਪ੍ਰੀਤ ਕੌਰ, ਜਿਨ੍ਹਾਂ ਨੇ ਕੀਰਤਨ ਰਾਹੀਂ ਆਪ ਜੀ ਦੇ ਨਾਲ ਸ਼ਬਦ ਗਾਇਨ ਕਰਨੇ ਆ, ਆਪ ਜੀ ਦੇ ਨਾਲ ਗੁਰੂ ਸ਼ਬਦ ਦੀ ਸਾਂਝ ਪਾਉਣੀ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸੰਗਤਾਂ ਦੇ ਨਾਲ ਗੁਰੂ ਸ਼ਬਦ ਦੀ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਲੱਖਾ ਸਿੰਘ ਜੀ ਕੋਟਾ ਬੂੰਦੀ ਵਾਲਿਆਂ ਦਾ, ਮਹਾਂਪੁਰਖਾਂ ਦਾ ਸਨਮਾਨ ਤਾਂ ਬਾਬਾ ਭੀਰਾ ਸਿੰਘ ਜੀ ਕਰ ਰਹੇ ਨੇ। ਬੋਲੇ ਸੋ ਨਿਹਾਲ। ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ ਮਹਾਂਪੁਰਖ, ਉਹਨਾਂ ਦਾ ਵੀ ਸਨਮਾਨਿਤ ਬਾਬਾ ਲੱਖਾ ਸਿੰਘ, ਬਾਬਾ ਭੀਰਾ ਸਿੰਘ ਕਰ ਰਹੇ ਨੇ। ਬੋਲੇ ਸੋ ਨਿਹਾਲ। ਆਓ ਹੁਣ ਆਪਾਂ ਭੈਣ ਜੀ ਡਾਕਟਰ ਇੰਦਰਪ੍ਰੀਤ ਜੀ ਕੋਲ ਗੁਰੂ ਸ਼ਬਦ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਕਾਲਜ ਬਟਾਲਾ ਉੱਥੋਂ ਦੇ ਹੋਣਹਾਰ ਵਿਦਿਆਰਥੀ ਬੜਾ ਹੀ ਸੁੰਦਰ ਕੀਰਤਨ ਕਰਕੇ ਗਏ ਨੇ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਕੁਝ ਸਮਾਂ ਬੜੂ ਸਾਹਿਬ ਅਕੈਡਮੀ ਦੇ ਵਿਦਿਆਰਥੀ ਇੱਕ ਸ਼ਬਦ ਦੀ ਹਾਜ਼ਰੀ ਕੀਰਤਨ ਰਾਹੀਂ ਕਰਨਗੇ। ਅੱਜ ਦਾ ਪ੍ਰੋਗਰਾਮ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਜੀ ਨੇ ਬੜਾ ਸੁੰਦਰ ਰੱਖਿਆ ਹੈ। ਪਹਿਲਾਂ ਬੱਚਿਆਂ ਨੇ ਹੀ ਕੀਰਤਨ ਕਰਨਾ ਹੈ, ਫਿਰ ਬੱਚਿਆਂ ਨੇ ਹੀ ਕਥਾ ਵੀ ਕਰਨੀ ਹੈ ਅਤੇ ਬੱਚਿਆਂ ਨੇ ਹੀ ਕਵੀਸ਼ਰੀ ਵੀ ਕਰਨੀ ਹੈ। ਹਾਲੀ ਕੇਵਲ ਬੱਚੇ ਆਪ ਜੀ ਜਿਹੜੇ ਵੇਖ ਰਹੇ ਹੋ ਇਹਨਾਂ ਨੇ ਕੀਰਤਨ ਦੀ ਹਾਜ਼ਰੀ ਭਰੀ ਹੈ। ਤੋ ਹੁਣ ਪ੍ਰਧਾਨ ਜੀ ਉਹਨਾਂ ਦਾ ਸਨਮਾਨ ਕਰ ਰਹੇ ਨੇ ਬੱਚਿਆਂ ਦਾ ਜਿਹਨਾਂ ਕੀਰਤਨ ਕੀਤਾ ਹੈ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂਗਾ ਪ੍ਰਿੰਸੀਪਲ ਜਸਵੰਤ ਸਿੰਘ ਬੇਬੇ ਨਾਨਕੀ ਸਿੱਖ ਮਿਸ਼ਨਰੀ ਕਾਲਜ ਉਹ ਵੀ ਆ ਕੇ ਪ੍ਰਧਾਨ ਜੀ ਪਾਸੋਂ ਸਨਮਾਨ ਪ੍ਰਾਪਤ ਕਰ ਲੈਣ। ਪ੍ਰਿੰਸੀਪਲ ਸਾਹਿਬ ਜਸਵੰਤ ਸਿੰਘ ਜੀ ਬੇਬੇ ਨਾਨਕੀ ਸਿੱਖ ਮਿਸ਼ਨਰੀ ਕਾਲਜ, ਜਿਹੜੇ ਵੱਖ ਵੱਖ ਵਿਦਿਆਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾ ਰਹੀ ਹੈ, ਗੁਰੂ ਨਾਨਕ ਗੁਰਮਤ ਵਿਦਿਆਲਾ ਡੇਰਾ ਬਾਬਾ ਨਾਨਕ ਉੱਥੋਂ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਜੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਲੈ ਲੈਣ। ਬੋਲੇ ਸੋ ਨਿਹਾਲ। ਭਾਈ ਦਇਆ ਸਿੰਘ ਜੀ ਇੰਚਾਰਜ, ਭਾਈ ਗੁਰਮਤ ਗੁਰਦਾਸ ਜੀ ਗੁਰਮਤ ਵਿਦਿਆਲਾ ਫਿਰੋਜ਼ਪੁਰ, ਫਿਰੋਜ਼ਪੁਰ ਦੇ ਵਿੱਚ ਇਹ ਵਿਦਿਆਲਾ ਚਲਾਇਆ ਜਾ ਰਿਹਾ ਹੈ। ਭਾਈ ਦਇਆ ਸਿੰਘ ਜੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਸਨਮਾਨ ਪ੍ਰਾਪਤ ਕਰ ਲੈਣ। ਭਾਈ ਗੁਰਸੇਵਕ ਸਿੰਘ ਇੰਚਾਰਜ ਸਰਦਾਰ ਜੱਸਾ ਸਿੰਘ ਆਲੂਵਾਲੀਆ, ਗੁਰਮਤਿ ਸੰਗੀਤ ਵਿਦਿਆਲਾ ਕਾਲਾਮਾਲਾ ਛਾਪਾ ਬਰਨਾਲਾ, ਇਹਨਾਂ ਨੂੰ ਵੀ ਬੇਨਤੀ ਹੈ ਕਿ ਇਹ ਵੀ ਸਨਮਾਨ ਪ੍ਰਾਪਤ ਕਰ ਲੈਣ। ਭਾਈ ਬੋਲੇ ਸੋ ਨਿਹਾਲ। ਭਾਈ ਗੁਰਭਾਗ ਸਿੰਘ ਜੀ ਇੰਚਾਰਜ, ਭਾਈ ਗੁਰਦਾਸ ਗੁਰਮਤ ਵਿਦਿਆਲਾ ਲੁਧਿਆਣਾ, ਜੇ ਆਪ ਆਏ ਠੀਕ ਹੈ, ਨਹੀਂ ਤੇ ਉਹਨਾਂ ਦਾ ਕੋਈ ਨੁਮਾਇੰਦਾ ਸਤਿਕਾਰ ਪ੍ਰਾਪਤ ਕਰ ਲਵੇ। ਭਾਈ ਪਰਮਜੀਤ ਸਿੰਘ ਜੀ ਇੰਚਾਰਜ ਸ਼ਹੀਦ ਬਾਬਾ ਦੀਪ ਸਿੰਘ ਗੁਰਮਤ ਵਿਦਿਆਲਾ ਬਰਨਾਲਾ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਭਾਈ ਗੁਰਪ੍ਰੀਤ ਸਿੰਘ ਇੰਚਾਰਜ ਗੁਰਮਤਿ ਸੰਗੀਤ ਅਕੈਡਮੀ ਸ਼ੇਖੂਪੁਰਾ ਮਨਚੂਰੀ ਕਰਨਾਲ ਹਰਿਆਣੇ ਤੋਂ, ਹਰਿਆਣੇ ਦੇ ਵਿੱਚ ਵੀ ਗੁਰਮਤਿ ਸੰਗੀਤ ਵਿਦਿਆਲਾ ਚੱਲ ਰਿਹਾ ਹੈ, ਬੁੱਢਾ ਜੋੜ ਵੀ ਚੱਲ ਰਿਹਾ ਹੈ, ਛੱਤੀਸਗੜ੍ਹ ਦੇ ਵਿੱਚ ਵੀ ਚੱਲ ਰਿਹਾ ਹੈ, ਇੰਨੇ ਰਾਜਾਂ ਦੇ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਬੋਲੇ ਸੋ ਨਿਹਾਲ। ਤੋ ਇੰਨੇ ਰਾਜਾਂ ਦੇ ਵਿੱਚ, ਭਾਰਤ ਦੇ ਵੱਖ ਵੱਖ ਰਾਜਾਂ ਵਿੱਚ ਗੁਰਮਤਿ ਸੰਗੀਤ ਵਿਦਿਆਲੇ ਚਲਾ ਕੇ ਬੱਚਿਆਂ ਨੂੰ ਸੰਗੀਤ ਦੀ ਵਿੱਦਿਆ ਦਿੱਤੀ ਜਾ ਰਹੀ ਹੈ। ਆਓ ਬੜੂ ਸਾਹਿਬ ਦੇ ਬੱਚੇ ਆਪ ਜੀ ਦੇ ਸਨਮੁਖ ਸਟੇਜ 'ਤੇ ਸੱਜ ਗਏ ਨੇ। ਇਹਨਾਂ ਨੇ ਹੁਣ ਇੱਕ ਸ਼ਬਦ ਦੀ ਹਾਜ਼ਰੀ ਆਪ ਜੀ ਨੂੰ ਸਰਵਣ ਕਰਾਉਣੀ ਹੈ, ਉਸ ਤੋਂ ਬਾਅਦ ਬੱਚਿਆਂ ਨੇ ਹੀ ਆਪ ਜੀ ਨੂੰ ਕਥਾ ਵੀ ਸਰਵਣ ਕਰਾਉਣੀ ਹੈ। ਆਓ ਗੁਰਬਾਣੀ ਕੀਰਤਨ ਦਾ ਸਤਿਕਾਰ ਕਰਦਿਆਂ ਹੋਇਆਂ ਇੱਕ ਜੈਕਾਰਾ ਗਜਾਈਏ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
सतगुर सच्चा
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਨ ਅਕਾਲ ਅਕੈਡਮੀ ਬੜੂ ਸਾਹਿਬ ਦੇ ਵਿਦਿਆਰਥੀ ਜਿਨ੍ਹਾਂ ਪਾਸੋਂ ਆਪ ਜੀ ਨੇ ਸ਼ਬਦ ਸ਼ਰਵਣ ਕੀਤਾ ਹੈ। ਹੁਣ ਭਾਈ ਹਰਮਨਜੀਤ ਸਿੰਘ ਜੀ ਕਥਾ ਸ਼ਰਵਣ ਕਰਵਾਉਣਗੇ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਸ਼੍ਰੀ ਅੰਮ੍ਰਿਤਸਰ ਤੋਂ। ਸ਼ਬਦ ਦਾ ਜੋ ਸਿਰਲੇਖ ਹੈ, ਮੋਤੀ ਤਾਂ ਮੰਦਰ ਉਸਰੇ ਰਤਨੀ ਤਾਂ ਹੋਏ ਜੜਾਓ। ਸ਼੍ਰੀ ਰਾਗ ਦੇ ਅੰਦਰ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਸੋ ਆਪ ਸਰਬੱਤ ਸੰਗਤਾਂ ਨੂੰ ਕਥਾ ਦੇ ਨਾਲ ਨਿਹਾਲ ਕਰਨਗੇ ਜੀ ਭਾਈ ਸਾਹਿਬ ਭਾਈ ਹਰਮਨਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਦਾਨਾ, ਤੁਮਰੀ ਮਹਿਮਾ ਵਰਨ ਨਾ ਸਕਾਉ, ਤੂੰ ਠਾਕੁਰ ਊਚ ਭਗਵਾਨਾ, ਮੋਤੀ ਤਾ ਮੰਦਰ ਉਸਰੈ, ਰਤਨੀ ਤਾ ਹੋ ਜੜਾਓ, ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਓ, ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨ ਆਵੈ ਨਾਓ, ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰਪੂਛ ਦੇਖਿਆ, ਆਵਰ ਨਾਹੀਂ ਥਾਉ ਰਹਾਉ, ਧਰਤੀ ਤਾ ਹੀਰੇ ਲਾਲ ਜੜਤੀ, ਪਲੰਘ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਓ, ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨ ਆਵੈ ਨਾਓ, ਸਿੱਧ ਹੋਵਾ ਸਿੱਧ ਲਾਈ, ਰਿੱਧ ਆਖ ਨਾਓ, ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਪਾਉ, ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨ ਆਵੈ ਨਾਓ, ਸੁਲਤਾਨ ਹੋਵਾ ਮੇਲ ਲਸਕਰ, ਤਖਤ ਰਾਖ ਪਾਓ, ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਓ, ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨ ਆਵੈ ਨਾਓ, ਮਤ ਦੇਖ ਭੁਲਾ ਵਿਸਰੈ, ਤੇਰਾ ਚੇਤਨ ਆਵੈ ਨਾਓ। ਜਾਹਰਾ ਜਹੂਰ, ਹਾਜ਼ਰਾ ਹਜ਼ੂਰ, ਵਾਲੀਏ ਕੁਲ ਆਲਮ, ਧਰਨ ਧਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਵਡਭਾਗੇ ਹੋ ਜੋ ਕਿ ਸਵੇਰ ਤੋਂ ਇਸ ਦੀਵਾਨ ਹਾਲ ਦੇ ਅੰਦਰ ਸੱਜ ਕੇ ਗੁਰੂ ਕਾ ਜਸ ਸਰਵਣ ਕਰ ਰਹੇ ਹੋ। ਆਓ ਵਿਚਾਰਾਂ ਦੀ ਸਾਂਝ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਕੇ ਬੁਲਾਉਣਾ ਕਰੋ, ਅਖ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਸਾਰੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੁੜ ਕੇ ਇਕੱਤਰ ਹੋ ਕੇ ਬੈਠੇ ਹਾਂ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਜਗਤ ਉੱਤੇ ਆ ਕੇ ਜਿੱਥੇ ਆਪ ਜਪਿਆ ਅਤੇ ਹੋਰਨਾਂ ਨੂੰ ਵੀ ਸਾਰੀ ਲੋਕਾਈ ਨੂੰ ਨਾਮ ਜਪਣ ਦਾ ਹੁਕਮ ਦਿੱਤਾ, ਕਿਉਂਕਿ ਮਨੁੱਖ ਇਸ ਸੰਸਾਰ ਉੱਤੇ ਆਣ ਕੇ ਮਾਇਆ ਦੇ ਵਿੱਚ ਫਸ ਕੇ ਹੰਕਾਰ ਕਰਦਾ ਹੈ। ਉਹ ਕੋਈ ਵੀ ਚੀਜ਼ ਪ੍ਰਾਪਤ ਕਰ ਲਵੇ, ਉਸਨੂੰ ਹੰਕਾਰ ਹੋ ਜਾਂਦਾ ਹੈ ਕਿ ਮੇਰੇ ਕੋਲ ਇਹ ਵਸਤੂ ਜਮ੍ਹਾਂ ਹੈ, ਭਾਵੇਂ ਉਹ ਕੋਈ ਮਾਇਆ ਹੈ, ਭਾਵੇਂ ਉਸਦੇ ਕੋਲ ਗਿਆਨ ਹੈ,
ਤਾਂ ਵੀ ਉਸ ਨੂੰ ਹੰਕਾਰ ਹੋ ਜਾਂਦਾ ਕਿ ਮੈਂ ਇੰਨੀ ਵਿਦਵਤਾ ਦਾ ਮਾਲਕ ਹਾਂ, ਮੈਨੂੰ ਇੰਨਾ ਗਿਆਨ ਹੈ, ਹੋਰ ਕਿਸੇ ਨੂੰ ਨਹੀਂ। ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਕਿਹਾ ਕਿ ਭਾਵੇਂ ਮਨੁੱਖ ਤੇਰੇ ਕੋਲ ਇੰਨੇ ਹੀਰੇ ਜਵਾਹਰਾਤ ਕਿਉਂ ਨਾ ਹੋਣ, ਭਾਵੇਂ ਜਿੰਨੇ ਮਰਜ਼ੀ ਮੋਤੀਆਂ ਦੇ ਮੰਦਰ ਕਿਉਂ ਨਾ ਉਸਰੇ ਹੋਣ, ਪਰ ਹੇ ਸੱਚੇ ਪਾਤਸ਼ਾਹ, ਮੇਰੇ 'ਤੇ ਐਸੀ ਕਿਰਪਾ ਕਰੀ ਕਿ ਮੈਂ ਇਹਨਾਂ ਮਾਇਆ ਇਸ ਮਾਇਆ ਨੂੰ ਵੇਖ ਕੇ ਕਿਤੇ ਤੇਰੇ ਨਾਮ ਨੂੰ ਵਿਸਾਰ ਨਾ ਬੈਠਾਂ, ਕਿਤੇ ਤੈਨੂੰ ਭੁੱਲ ਨਾ ਜਾਵਾਂ, ਕਿਤੇ ਜਿਹੜੀ ਮੇਰੀ ਪ੍ਰੀਤ ਹੈ ਤੇਰੇ ਨਾਲ ਟੁੱਟ ਨਾ ਜਾਵੇ। ਜੋ ਆਪ ਸਭ ਸੰਗਤਾਂ ਨੇ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ ਸ੍ਰੀ ਰਾਗ ਦਾ ਪਹਿਲਾ ਸ਼ਬਦ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰ ਬਿੰਦ ਉਚਾਰਨ ਕੀਤਾ ਹੋਇਆ ਸ਼ਬਦ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 14 ਨੰਬਰ ਅੰਗ 'ਤੇ ਸੁਭਾਏ ਮਾਣ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਨੇ, ਮੋਤੀ ਤਾਂ ਮੰਦਰ ਊਸਰਾ ਹੈ, ਰਤਨੀ ਤਾਂ ਹੋ ਕੇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚੇਤਨਾ ਆਵੈ ਨਾਓ। ਕਿ ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ ਕੋਲ ਭਾਵੇਂ ਕਿੰਨੇ ਵੀ ਮੋਤੀਆਂ ਦੇ ਮੰਦਰ ਕਿਉਂ ਨਾ ਉਸਰੇ ਹੋਏ ਹੋਣ, ਭਾਵੇਂ ਕਿੰਨੇ ਵੀ ਉਹਨਾਂ 'ਤੇ ਲਾਲ ਕਿਉਂ ਨਾ ਜੜੇ ਹੋਏ ਹੋਣ, ਉਹਨਾਂ 'ਤੇ ਕਸਤੂਰ ਦਾ ਕੇਸਰ ਦਾ ਲੇਪ ਕਿਉਂ ਨਾ ਚਾੜਿਆ ਹੋਵੇ, ਚੰਦਨ ਦੀ ਲੱਕੜ ਕਿਉਂ ਨਾ ਉਹਨਾਂ ਨੂੰ ਲੱਗੀ ਹੋਵੇ, ਪਰ ਹੇ ਅਕਾਲ ਪੁਰਖ ਵਾਹਿਗੁਰੂ, ਮੇਰੇ 'ਤੇ ਐਸੀ ਕਿਰਪਾ ਕਰੀ ਕਿ ਮੈਂ ਕਿਤੇ ਤੇਰੇ ਨਾਮ ਨੂੰ ਨਾ ਭੁੱਲ ਜਾਵਾਂ, ਇਸ ਮਾਇਆ ਦੇ ਵਿੱਚ ਫਸ ਕੇ ਮੇਰੀ ਪ੍ਰੀਤ ਤੇਰੇ ਨਾਲੋਂ ਨਾ ਟੁੱਟ ਜਾਵੇ, ਕਿਤੇ ਇਹ ਸੁਭਾਅ ਨਾ ਬਣ ਜਾਵੇ ਕਿ ਦਾਤ ਪਿਆਰੀ ਵਿਸਰਿਆ ਦਾ ਤਾਰ, ਕਿ ਜਿਹੜੀ ਦਾਤ ਤੂੰ ਮੈਨੂੰ ਬਖਸ਼ੀ ਹੈ ਮੈਂ ਉਸ ਦੇ ਵਿੱਚ ਹੀ ਰੁੱਝ ਕੇ ਤੈਨੂੰ ਨਾ ਭੁੱਲ ਜਾਵਾਂ ਕਿ ਜਿੰਨੇ ਮੈਨੂੰ ਇਹ ਸਾਰੀਆਂ ਦਾਤਾਂ ਦਿੱਤੀਆਂ ਨੇ। ਅੱਗੇ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਹਾਰ ਬਿਨ ਜੀਓ ਜਲ ਬਲ ਜਾਓ, ਕਿ ਮੈਂ ਉਸ ਅਕਾਲ ਪੁਰਖ ਨੂੰ ਵੇਖ ਲਿਆ ਹੈ, ਉਸ ਅਕਾਲ ਪੁਰਖ ਤੋਂ ਬਿਨਾਂ, ਇੱਕ ਪਰਮਾਤਮਾ ਤੋਂ ਬਿਨਾਂ ਜਿਹੜੀ ਮਨੁੱਖ ਦੀ ਇਹ ਜਿੰਦ ਜਾਣ ਹੈ ਉਹ ਸੜ ਜਾਂਦੀ ਹੈ, ਇੱਕ ਨਾਮ ਹੀ ਹੈ ਜਿਹੜੀ ਸਾਡੇ ਸਰੀਰ ਨੂੰ ਆਤਮਿਕ ਸੁੱਖ ਦੇ ਕੇ ਸਾਡੇ ਸਰੀਰ ਨੂੰ ਤ੍ਰਿਪਤ ਕਰਦੀ ਹੈ, ਇਹ ਸਾੜਾ ਖਤਮ ਕਰਦੀ ਹੈ, ਕਿਉਂਕਿ ਨਾਮ ਤੋਂ ਬਿਨਾਂ ਸਾਡੀ ਇਹ ਜਿਹੜੀ ਜਿੰਦ ਹੈ ਉਸਨੂੰ ਕਈ ਰੋਗ ਲੱਗ ਜਾਂਦੇ ਨੇ। ਜੀਓ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉਂ ਪੱਕਾ ਰੋਗੀ ਵਿਲ ਲਾਏ, ਕਿ ਜਿਸ ਤਰ੍ਹਾਂ ਇੱਕ ਪੱਕੇ ਰੋਗ ਵਾਲਾ ਰੋਗੀ ਵਿਲਕਾਉਂਦਾ ਹੈ ਨਾ, ਉਸੇ ਤਰ੍ਹਾਂ ਜਿਹੜਾ ਨਾਮ ਤੋਂ ਭੁੱਲਿਆ ਹੋਇਆ ਜੀਵ ਹੈ ਉਹ ਫਿਰ ਦਰ ਦਰ ਦੀਆਂ ਭਟਕਣਾ ਖਾਂਦਾ ਹੈ। ਹਰ ਬਿਨ ਜੀਓ ਜਲ ਬਲ ਜਾਓ, ਮੈਂ ਆਪਣਾ ਗੁਰਪੂਛ ਦੇਖਿਆ ਅਵਰ ਨਾ ਹੀ ਥਾਓ, ਕਿ ਮੈਂ ਆਪਣੇ ਗੁਰੂ ਤੋਂ ਪੁੱਛ ਕੇ ਵੇਖ ਲਿਆ ਹੈ, ਮੈਨੂੰ ਯਕੀਨ ਆ ਗਿਆ ਹੈ ਉਹਨਾਂ ਤੋਂ ਬਿਨਾਂ ਹੋਰ ਕੋਈ ਐਸਾ ਦਰ ਨਹੀਂ ਜਿਸ ਤੋਂ ਇਹ ਸਾੜਾ, ਇਹ ਜਿਹੜਾ ਸਾਡੀ ਜਿੰਦ ਨੂੰ ਸਾੜਾ ਲੱਗਾ ਹੋਇਆ ਹੈ ਉਹ ਖਤਮ ਹੋ ਜਾਵੇ, ਕਿਉਂਕਿ ਮੇਰੀ ਅਰਦਾਸ ਇੱਕ ਪਰਮਾਤਮਾ ਦੇ ਅੱਗੇ ਹੀ ਹੈ, ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸਵਾਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀਂ, ਜਿਸ ਪੈ ਕਰੋ ਬੇਨਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ, ਕਿ ਮੇਰੇ ਜਿਹੜੇ ਦੁੱਖ ਨੇ ਉਹ ਸੁੱਖ ਨੇ ਉਹ ਤੇਰੇ ਹੀ ਹੈ, ਮੇਰੀ ਜਿਹੜੀ ਅਰਦਾਸ ਹੈ ਪਰਮਾਤਮਾ ਤੇਰੇ ਅੱਗੇ ਹੀ ਹੈ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਘ ਲਾਲ ਚੜਾਓ, ਮੋਹਣੀ ਮੁੱਖ ਮਣੀ ਸੋ ਹੈ ਘਰੇ ਰੰਗ ਪਸਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚੇਤਨਾ ਆਵੈ ਨਾਓ। ਕਿ ਭਾਵੇਂ ਧਰਤੀ ਦੇ ਉੱਤੇ ਲਾਲ ਕਿਉਂ ਨਾ ਜੜੇ ਹੋਣ, ਮੇਰੇ ਸੌਣ ਸੌਣ ਵਾਲੇ ਮੰਜੇ ਦੇ ਉੱਤੇ ਪਲੰਘ ਦੇ ਉੱਤੇ ਜਿੰਨੇ ਮਰਜ਼ੀ ਹੀਰੇ ਜਵਾਹਰਾਤ ਕਿਉਂ ਨਾ ਪਏ ਹੋਣ, ਜਿਹੜੀ ਸੁੰਦਰ ਇਸਤਰੀ ਹੈ ਉਹ ਸ਼ਿੰਗਾਰ ਕਰਕੇ ਜਿਸ ਦੇ ਮੱਥੇ ਦੇ ਉੱਤੇ ਮਣੀ ਸੋਭਦੀ ਹੈ ਉਹ ਮੇਰੇ ਸਾਹਮਣੇ ਆ ਜਾਵੇ, ਅਤੇ ਹੇ ਸੱਚਿਆ ਪਾਤਸ਼ਾਹ ਮੇਰੇ 'ਤੇ ਐਸੀ ਕਿਰਪਾ ਕਰੀ ਕਿ ਮੈਂ ਇਹਨਾਂ ਸੰਸਾਰਿਕ ਵਸਤੂਆਂ ਨੂੰ ਵੇਖ ਕੇ ਕਿਤੇ ਡੋਲ ਨਾ ਜਾਵਾਂ, ਤੇਰੇ ਨਾਮ ਨੂੰ ਕਿਤੇ ਵਿਸਾਰ ਨਾ ਦੇਵਾਂ, ਮਤ ਦੇਖ ਭੁੱਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਓ। ਅੱਗੇ ਸਤਿਗੁਰੂ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਕਰਦੇ ਨੇ, ਸਿੱਧ ਹੋਵਾ ਸਿੱਧ ਲਾਈ ਰਿੱਧ ਆਖਾ ਨਾਓ,
गुपत प्रगट हुए वैसा लोक राखे पाओ मत देख भूला विसरै तेरा चेतना आवे नाओ। कि भावें मैं किन्ने भी तप करके योग सिद्धियां क्यों ना प्राप्त कर लवां रिद्धियां सिद्धियां जिहड़ियां ने वह मैनू प्राप्त हो जाण ते जिहड़ियां रिद्धियां सिद्धियां तो प्राप्त होण करके मैं आवाज़ मारा ते जिन्नियां भी वस्तुआं ने वह मेरे कोल क्यों ना आ जाण। गोपत प्रगट हुए वैसा लोक राखे पाओ कि मैं उन्हां रिद्धियां सिद्धियां दे करके कदी अपने आप नू गुप्त रूप दे विच कर लवां ते कदी संसार दे सामने प्रगट कर लवां ते जिहड़े लोक ने यह मैनू कदी गुप्त करके जाणदे आ ते कदी सामने बैठ के डर दे डर जाण पर हे सच्चे पातशाह मेरे ते ऐसी किरपा करी कि मैनू अपना नाम ना विसरण दे। मत देख भूला विसरै तेरा चेतना आवै नाओ। अखीरले बंद दे अंदर धन श्री गुरु नानक देव जी सानू उपदेश करदे ने सुल्तान हुआ मेल लश्कर तख्त राखा पाओ हुक्म हासिल करी बैठा नानका सब वाओ मत देख भूला विसरै तेरा चेतना आवे नाओ। के भावें मैं बादशाह सुल्तान बन के किन्नियां भी फौजा इकट्ठियां क्यों ना कर लवां तख्त दे उत्तर बैठ के जिहड़ी प्रजा है उस दे उत्ते अपना हुक्म चलावां जिहड़ा टैक्स है वह इकट्ठा करां हुक्म हासिल करी बैठा नानका सब वाओ ते जिहड़ा हुक्म मैं हासिल कीता है फौजा इकट्ठियां कीतियां ने ये जिहड़ा मैं टैक्स प्रजा कोलों इकट्ठा करदा हाँ नानका सब वाओ कि हे नानक एक हवा की तरह है जिस तरह हवा का बुला एक बारी आउंदा है ते चले जांदा है उस तरह ये जड़ियां वस्तुआं ने ये संसारिक वस्तुआं ने इन्होंने एक ना एक दिन मेरे कोलों जाना है ते हे परमात्मा मेरे ते ऐसी किरपा करी कि मैनू अपना नाम ना विसरण दई मेरी प्रीत ना तेरे नालों टुट जावे वेखी किते मैं इन्हां फौजां दे विच इन्हां टैक्स अग्राउण दे विच इन्हां हुक्म जिहड़ा मैं प्रजा उत्ते करदा हाँ इस दे विच फस के जिहड़ी मेरी प्रीत तेरे नाल जुड़ी है वह किते टुट ना जावे मत देख भूला विसरै तेरा चित ना आवे नाओ। मेरे ते ऐसी किरपा करी कि मेरा जिहड़ा मन है वह हमेशा तेरे चरणा दे विच जुड़िया रहे। ये समुचे शब्द के अंदर सतगुरु जी ने यही समझाना किया है कि हे मनुख भावें तेरे कोल किन्नी भी माया क्यों ना आ जावे किन्ने भी हीरे जवाहरातां वाला घर होवे पलंग होण जिथे तू सौना है जिथे तू तुरदा है भावें किन्नी भी माया क्यों ना पई होवे भावें किन्ना भी तू ज्ञान हासिल क्यों ना कर लवे किन्नी भी तेरे कोल विद्वता होवे पर एक गल याद रखी ये सारियां दातां उस अकाल पुरख वाहिगुरु दियां दित्तियां हुईयां ने ते इस गल दा माण ना करी तो उस अकाल पुरख नूं हमेशा अपने चेते दे विच रखी जिन्हें ये सारियां दातां तैनूं दित्तियां ने। इस करके इन्हां सारियां दे विच ना फस जावीं अपने चर अपने मन नूं हमेशा उस अकाल पुरख दे चरणां दे विच जोड़ के रखी। ते आओ सारी संगत अज आपां धन श्री गुरु नानक देव जी पवित्र अस्थान ते जुड़ बैठे हाँ आपां भी यही अरदास करिए कि हे अकाल पुरख वाहिगुरु सच्चे पातशाह साढ़े ते भी ऐसी किरपा करी कि असी भी संसारिक मोह दे विच ना किते फस जाइए सानू भी अपना नाम बख्श ते जिहड़ी साडी प्रीत है अपने नाल जोड़ लै तां जो असी तेरे नाम नूं ना कदे विसार सकीए। धन श्री गुरु नानक देव धन श्री गुरु ग्रंथ साहिब जी पवित्र पावन हजूरी दे अंदर विचार करदे आ दास को बेअंत भुल्लां हो गईयां होणगीयां किरपा करनी गुरु अते संगत बख्शण योग है बख्श लैणा। बुलाओ जी फतेह आखो वाहिगुरु जी का खालसा वाहिगुरु जी की फतेह। यह सन भाई हरमनजीत सिंह जी शहीद सिख मिशनरी कॉलेज श्री अमृतसर बड़े होनहार विद्यार्थी जिन्होंने बड़े प्यार नाल आप जी नूं गुरबाणी कथा सरवण करवाई है। हुण मैं बड़े आदर सहित बेनती करांगा भाई साहब भाई गुरतेज सिंह जी ये विद्यार्थी
गुरु काशी गुरमत इंस्टीट्यूट तलवंडी साहब बठिंडा उन्हां दा बोलन दा विशा है कथा करन दा दया कपा संतोख सूत जत गंढी सत वट ओ आप जी नूं 10 मिनट वास्ते गुरु के पावन शब्द की कथा सरवण करवाउणगे प्यार नाल सरवण करो जी वाहिगुरु जी का खालसा वाहिगुरु जी की फतेह ਵਾਹਿਗੁਰੂ ਜੀ ਸਲੋਕ ਮਹੱਲਾ ਪਹਿਲਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਕਤ ਨਾ ਇਹ ਟੁੱਟ ਨਾ ਮਨ ਲੱਗੈ ਨਾ ਇਹ ਜਲ ਨਾ ਜਾਏ ਨਾ ਇਹੋ ਜਲ ਨਾ ਜਾਏ ਸਾਹਿਬ ਕਮਾਲ ਦੀਨ ਦੁਨੀਂਦੇ ਮਾਲਕ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬਿਰਾਜਮਾਨ ਸਤਿਗੁਰਾਂ ਦਾ ਖਾਸ ਰੂਪ ਪਿਆਰੀ ਸਾਧ ਸੰਗਤ ਜੀ ਆਪਾਂ ਨੂੰ ਬੜਾ ਹੀ ਵਡਭਾਗਾ ਸਮਾਂ ਪ੍ਰਾਪਤ ਹੋਇਆ ਹੈ ਜੋ ਅਸੀਂ ਆਪਣੇ ਜੀਵਨ ਦੇ ਜਿਹੜੇ ਚੰਗੇ ਪਲ ਨੇ ਉਹ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ 550 ਸਾਲਾਂ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਹੋਇਆਂ ਗੁਜ਼ਾਰਨ ਕਰ ਰਹੇ ਹਾਂ ਬਤੀਤ ਕਰ ਰਹੇ ਹਾਂ ਸੋ ਕੁਝ ਕੁ ਸਮਾਂ ਸਤਿਗੁਰੂ ਜੀ ਵੱਲੋਂ ਉਚਾਰਨ ਕੀਤੇ ਹੋਏ ਸਲੋਕ ਦੇ ਪ੍ਰਥਾਏ ਦਾਸ ਨੂੰ ਬੇਨਤੀ ਹੈ ਕੀਤੀ ਗਈ ਸੀ ਕਿ ਕਰਨੀ ਹੈ ਸੋ ਇਸ ਵਿਚਾਰ ਦੇ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ ਕੋਈ ਵੀ ਰਸਨਾ ਵਾਂਝੀ ਨਾ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਆਪਾਂ 550 ਸਾਲਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਸੋ ਐਸੇ ਦੀਨ ਦਿਆਲ ਜਗਤ ਗੁਰੂ ਜਿਨ੍ਹਾਂ ਨੂੰ ਭਾਈ ਗੁਰਦਾਸ ਜੀ ਨੇ ਕਿਹਾ ਜਾਹਰ ਪੀਰ ਜਗਤ ਗੁਰ ਬਾਬਾ ਅਤੇ ਐਸੇ ਦੀਨ ਦੁਨੀਂ ਦੇ ਮਾਲਕ ਜਿਸ ਵਕਤ ਧਰਤੀ ਦੀ ਪੁਕਾਰ 'ਤੇ ਉਸ ਹਰੀ ਪਰਮੇਸ਼ਰ ਨੇ ਆਪਣੀ ਜੋਤ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ ਆਪ ਨਰਾਇਣ ਰੂਪ ਸਤਿਗੁਰੂ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਧਰਤੀ ਦੇ ਉੱਪਰ ਆਏ ਤਪਦੇ ਹੋਏ ਸੰਸਾਰ ਨੂੰ ਠਾਰਨ ਦੇ ਲਈ ਅਤੇ ਸਾਹਿਬ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਿਸ ਵਕਤ ਇਸ ਧਰਤੀ ਦੇ ਉੱਪਰ ਪ੍ਰਗਟ ਹੋਏ ਉਸ ਵਕਤ ਕਲਯੁੱਗ ਦਾ ਅੰਧਕਾਰ ਸੀ ਅਤੇ ਚਾਰੇ ਪਾਸੇ ਬ੍ਰਹਮਣਾਂ ਦੀ ਕੂੜ ਨੀਤੀ ਦਾ ਪ੍ਰਹਾਰ ਸੀ ਪ੍ਰਸਾਰ ਸੀ ਅਤੇ ਦੀਨ ਦੁਨੀਂ ਦੇ ਮਾਲਕ ਆਪਣੇ ਬਚਪਨ ਦੇ ਵਿੱਚ ਆਪਣੇ ਜੀਵਨ ਦੇ ਸੰਘਰਸ਼ ਦੇ ਵਿੱਚ ਸਭ ਤੋਂ ਵੱਡੀ
जिहड़ी पहली सतगुरु जी जित सी अपने जीवन संग्राम दी, जिस तो पता लग सकता सी कि आने वाले समय दे विच उस बाल रूप ने की कौतक दिखाने ने, अगे चल के किस तरह उन्होंने अपने जीवन संघर्ष नूं तोरना है। ते ऐसे सतगुरु जी नूं जिस वक्त हर परिवार की मर्यादा अनुसार जनेऊ की मर्यादा करन लगे, मैं थोड़ा जा विचार जनेऊ बारे दस दिया। जनेऊ है जिहड़ा है हिंदू शास्त्रां अनुसार इसनू जंजू भी कहा जाता है, ते इनू जनेऊ भी कहा जाता है, ते इनू बनाउण दी जिहड़ी मर्यादा है वह शास्त्रां दे अनुसार जिहड़ी कपाह उनू खेत दे विचों लैके अपने हत्थां दे नाल उनू कढ़ के ते खूह दे मन दे उपर बैठ करके उदे विच वेदां शस्त्रां दे मंत्र पढ़ के फिर उस नू कत्तिया जांदा है, भाव बनाया जांदा है, एक सूत बनाया जांदा है। जिस वक्त वह सूत तैयार हो जांदा है, लम्मा हो जांदा है, ते उस नू तेहरा कर लिया जांदा है। तेहरा करके इस तेहरे धागे का एक अगर बंद है, ते दो अगरां दा एक जनेऊ बंद है, जिहड़ा कि मंत्र पढ़न दे नाल तैयार होके खब्बे मोढ़े तो सज्जे वक्खी वल पाया जांदा है। ते जिहड़ी जनेऊ की मर्यादा है ये एक वक्त चेंज होंदी है, बदली जांदी है। वो किहड़ा समय जदों जनेऊ की जिहड़ी रस्म है वह बदली
इकट्ठे होए वेद मंत्रां दे पाठ होए सतगुरु जी नूं एक पंडाल दे विच एक मंडप दे कोल लिया के बिठाया गया ते उत्थे उन्हां दी जिहड़ी सीगी मर्यादा दे अनुसार उन्हां नूं जिहड़ा जनेऊ पहनाया जाणा सी उस जनेऊ दी मर्यादा करन दे लई पंडित ने जिस वक्त अपने हथ बाल गुरु नानक पातशाह वल वधाए ते उस वक्त गुरु साहब ने एको सवाल किया सी कि पंडित जी जेड़ा तुसी ये जनेऊ मैनू पहनाउन जा रहे हो कि ये जनेऊ मेरे नाल अगे परलोक दे विच निभेगा कि ये जनेऊ इस पंज पूतक शरीर दे नाश होने तो बाद आत्मा दे नाल निभ सकता है ते पंडित कोई जवाब ना दे सकिया सारी सभा दे विच शरनाटा छा गया कि एक 8-9 साल का बच्चा जो कि ब्राह्मणा दे चलाए हुए हजारां साल की इस मर्यादा नूं जिहड़ा वेदां शास्त्रां की मर्यादा नूं टक्कर दे रहा है ते हुण इत्थे की सीन बनिया होवेगा की दशा बनी होवेगी उस वक्त दी ते साहिब ने वो जिहड़ा सवाल किया सी पंडित उस सवाल का जवाब देन तो बिल्कुल मुनकर हो चुका सी वो सिर्फ एक गल दे उत्ते अड़िया होया सी कि ये मर्यादा है ये पाउणा ही पाउणा है क्योंकि हिंदू शास्त्रां दे विच जिहड़ा जन्म है दो मन्ने जांदे ने पहला जन्म माता दे पेट तों गर्भ दे विचों ते दूसरा जिहड़ा जन्म है वो हिंदू शास्त्रां दे अनुसार जनेऊ दी रस्म तों बाद मन्निया जांदा धर्म दे विच प्रवेश होना ही जनेऊ दी रस्म मन्निया गया कि जेड़े जनेऊ नहीं पहनिया वो धर्म दे विच प्रवेश ही नहीं होया उहदी गति नहीं हो सकती मुक्ति नहीं हो सकती ते साहिब ने कहा कि फिर ऐसा जनेऊ जे तुहाडे कोले है ते सानूं दो ते जिस जनेऊ दे साहिब ने मंग कीती ते सतगुरु ने उचारण किया जिहड़ा कि आपां आसा की वार दे विच हर रोज़ पढ़दे हाँ दया कपा संतोख सूत जत गंडी सतवट एहो जनेऊ जी का है त पांडे कत ऐसा जनेऊ पहनाउणा कर जिदे विच दया दी कपाह होवे संतोख रूपी सूत होवे जत रूपी गंडा होण दया कपा संतोख सूत जत गंडी सत वट एहो जनेऊ ऐसा जनेऊ है एहो जनेऊ जी का है त पांडे कत जे ऐसा जनेऊ है ते मैं पाउण दे लई तैयार हाँ सतगुरु ने ऐसा वचन किया ते फिर आखिरकार पंडित ने इसे गल दे विच तृप्ति समझ ली ते उन्हों ज्ञान हो गया क्योंकि जैसा जनेऊ सतगुरु ने दसिया ऐसा जनेऊ खुद पंडित कोल भी नहीं सी क्योंकि हुंदा उस दे कोल है जिस दे पास दया होवे संतोख होवे जत सत होवे उसे कोल ही ऐसा जड़ा जनेऊ हो सकता है सो जितना समा सी ओ समाप्त हुंदा है समाप्ति दे वल वधदे हैं ते सतगुरु ने इन्हां जिहड़े बचन उस पंडित दे नाल होए पंडित हरदयाल जी नाल होए
ਉਹਨਾਂ ਨੂੰ ਐਸਾ ਗਿਆਨ ਕਰਵਾਇਆ ਕਿ ਉਹਨਾਂ ਨੇ ਸਤਿਗੁਰੂ ਦੀ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਿਆ ਅਤੇ ਸਤਿਗੁਰੂ ਜੀ ਨੂੰ ਜਨੇਊ ਹੈ ਜਿਹੜਾ ਉਹ ਨਹੀਂ ਪਹਿਨਾਇਆ ਗਿਆ। ਸੋ ਇਤਨੀਆਂ ਵਿਚਾਰਾਂ ਕਰਦੇ ਹਾਂ, ਸੋ ਮਾਫ ਕਰਨਾ, ਤਕਰੀਬਨ ਦੋ ਪੰਕਤੀਆਂ ਦੀ ਜਿਹੜੀ ਹੈ ਉਹ ਵਿਚਾਰ ਹੋਈ ਹੈ, ਸਮਾਂ ਕਾਫੀ ਹੋ ਗਿਆ, ਸੋ ਸਮਾਪਤੀ ਵੱਲ ਵੱਧਦੇ ਹਾਂ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ, ਸਤਿਗੁਰੂ ਕਦੇ ਅੱਗੇ ਸਮਾਂ ਬਖਸ਼ਿਸ਼ ਕਰਨਗੇ ਅਤੇ ਅਗਲੇ ਵਿਚਾਰਾਂ ਦੀ ਫਿਰ ਸਾਂਝ ਕਰਾਂਗੇ। ਸੋ ਵਿਚਾਰਾਂ ਕਰਦੇ ਹਾਂ, ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਆਪ ਜੀ ਦਾ ਅਣਜਾਣ ਜਿਹਾ ਬੱਚਾ ਜਾਣ ਕੇ ਮਾਫ਼ ਕਰ ਦੇਣਾ ਅਤੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਯੋਗ ਨੇ, ਸਤਿਗੁਰੂ ਜੀ ਦਾ ਖਾਸ ਰੂਪ ਸੰਗਤ ਜੀ ਬਖਸ਼ਣਯੋਗ ਨੇ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਗੁਰਤੇਜ ਸਿੰਘ ਜੀ, ਗੁਰੂ ਕਾਂਸ਼ੀ ਗੁਰਮਤਿ ਇੰਸਟੀਚਿਊਟ ਤਲਵੰਡੀ ਸਾਬੋ ਤੋਂ, ਜਿਨ੍ਹਾਂ ਪਾਸੋਂ ਆਪ ਜੀ ਨੇ ਸ਼ਬਦ ਦੀ ਵਿਚਾਰ ਸ਼ਰਵਣ ਕੀਤੀ ਹੈ। ਹੁਣ ਭਾਈ ਸੁਖਪ੍ਰੀਤ ਸਿੰਘ ਜੀ ਉਹ ਲੈਕਚਰ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰਨਗੇ, ਜੋ ਵਿਸ਼ਾ ਹੈ ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਇਸ ਵਿਸ਼ੇ ਦੇ ਉੱਪਰ ਕਿ ਗੁਰੂ ਕਿਵੇਂ ਮਨੁੱਖਾਂ ਦੇ ਭਰਮ ਨੂੰ ਤੋੜਦਾ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਗਤ ਦੇ ਵਿੱਚ ਜਿਹੜੇ ਭਰਮ ਬਣੇ ਪਏ ਸਨ, ਜੋ ਕਰਮ ਕਾਂਡ ਲੁਕਾਈ ਕਰ ਰਹੀ ਸੀ ਭਰਮ ਦੇ ਵਿੱਚ ਪੈ ਕੇ, ਜਿਹਨੂੰ ਧਰਮ ਕਰਮੀ ਸਮਝੀ ਜਾਂਦੀ ਸੀ, ਗੁਰਬਾਣੀ ਦੇ ਵਿੱਚ ਉਹਨਾਂ ਨੇ ਹਰੇਕ ਮਤ ਨੂੰ, ਹਰੇਕ ਮਜ਼ਹਬ ਨੂੰ, ਹਰੇਕ ਪ੍ਰਾਣੀ ਮਾਤਰ ਨੂੰ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਦੇ ਨਾਲ ਜਿੱਥੇ ਜੋੜਿਆ ਉੱਥੇ ਕਰਮ ਕਾਂਡਾਂ ਤੋਂ ਵੀ ਸਾਨੂੰ ਨਿਜ਼ਾਤ ਦਵਾਈ ਹੈ। ਸੋ ਭਾਈ ਸੁਖਪ੍ਰੀਤ ਸਿੰਘ ਜੀ ਆਪ ਸਰਬੱਤ ਸੰਗਤਾਂ ਦੇ ਨਾਲ ਆਪਣੇ ਵਿਸ਼ੇ ਦੇ ਨਾਲ ਵਿਚਾਰਾਂ ਦੀ ਸਾਂਝ ਕਰਵਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।